20 मार्च दिन बुधवार सन 2013 चैनल पंजाबी दे उत्ते रविंदर गिल दे प्रोग्राम च एक वारी फेर निगी जी आया। अज मेरे नाल तीन वारी लिबरल पार्टी दे सरी टाइन हेड तो जिते हुए MLA डेव हेयर मेरे नाल लाइन ते ने। हालांकि वह काफ़ी मसरूफ सीगे इस वेले किसी खास मीटिंग दे अंदर सीगे, लेकिन असी उन्हां दा धन्नवाद करते हैं स्रोतियां वनियों कि वह मीटिंग चो बाहर आके दो तीन मिनट के लिए गलबात कर रहे हैं। सब तो पहला वेलकम डेव फॉर द फर्स्ट टाइम ऑन चैनल पंजाबी। थैंक यू भाई जी, सत श्री अकाल जी सारे नु ਤੁਹਾਡੇ ਸਾਰੇ ਲਿਸਨਰਸ ਨੂੰ। ਯੈਸ, ਸਤਿ ਸ਼੍ਰੀ ਅਕਾਲ ਜੀ ਡੇਵ। ਆਈ ਨੋ ਯੂ ਹੈਵ ਏ ਵੈਰੀ ਫਿਊ ਮਿੰਟਸ। ਜਿਹੜੀ ਮੈਂ ਗੱਲ ਪੁੱਛਣੀ ਚਾਹੁੰਦਾ ਅੱਜ ਉਹ ਇਹ ਹੈਗੀ ਆ ਕਿ ਜਿਹੜਾ ਇਹ ਸੋ ਕਾਲਡ ਐਥਨਿਕ ਗੇਟ ਸਕੈਂਡਲ ਹੋਇਆ ਹੈਗਾ। ਹੈਲੋ ਹੈਲੋ, ਸੌਰੀ ਤੁਸੀਂ ਕਟ ਆਊਟ ਹੋ ਜਾਂਦੇ ਆ ਸੈਲ ਫੋਨ ਤੋਂ, ਹੈ ਨਾ? ਮੈਂ ਸੈਲ ਫੋਨ ਦੇ ਉੱਤੇ ਆ। ਓਕੇ, ਨਾਓ ਯੂ ਹੀਅਰ ਮੀ? ਯੈਸ, ਆਈ ਕੈਨ ਹੀਅਰ ਯੂ ਨਾਓ। ਯੈਸ, ਯਾ, ਓਕੇ ਓਕੇ ਡੇਵ, ਸਭ ਤੋਂ ਪਹਿਲਾਂ ਮੈਂ ਪੁੱਛਣਾ ਚਾਹਾਂਗਾ ਕਿ ਇਹ ਜਿਹੜਾ ਸੋ ਕਾਲਡ ਐਥਨਿਕ ਗੇਟ ਸਕੈਂਡਲ ਹੋਇਆ ਜਿਸ ਦੀ ਡਿਪਟੀ ਮਿਨਿਸਟਰ ਬੋਇਲ ਨੇ ਰਿਪੋਰਟ ਜਾਰੀ ਕੀਤੀ ਆ ਲਾਸਟ ਵੀਕ, ਉਹਦੇ ਅੰਦਰ ਚੀਫ ਆਫ ਸਟਾਫ ਕ੍ਰਿਸਟੀ ਕਲਾਰਕ ਦੇ ਤਾਂ ਪਹਿਲਾਂ ਹੀ ਛੱਡ ਚੁੱਕੇ ਸੀਗੇ, ਜੌਨ ਯੈਪ ਜਿਹੜਾ ਮਿਨਿਸਟਰ ਆ ਉਹ ਵੀ ਮਿਨਿਸਟਰੀ ਛੱਡ ਚੁੱਕਿਆ। ਤੁਹਾਡਾ ਡੇਵ ਐਜ਼ ਏ ਐਥਨਿਕ MLA ਇਸ ਰਿਪੋਰਟ ਦੇ ਬਾਰੇ ਕੀ ਖਿਆਲ ਆ? ਪਹਿਲਾਂ ਤਾਂ ਮੈਂ ਭਾਅ ਜੀ ਇਹ ਕਹਿਣਾ ਚਾਹੁੰਦਾ ਕਿ ਹੈ ਨਾ ਜਿਹੜਾ ਐਥਨਿਕ ਆਊਟਰੀਚ ਆ ਉਹ ਸਾਰੀ ਕਮਿਊਨਿਟੀਜ਼ ਤੇ ਸਾਰੀ ਗਵਰਨਮੈਂਟ ਤੇ ਸਾਰੀ ਆਰਗੇਨਾਈਜੇਸ਼ਨ ਸਾਰੇ ਲੈਵਲ ਤੇ ਕਰਦੇ ਆ ਜੀ। ਤੇ ਸਾਡੀ ਗਵਰਨਮੈਂਟ ਵੀ 12 ਸਾਲ ਕਰਦੇ ਰਹੇ ਆ ਕਿ ਐਥਨਿਕ ਆਊਟਰੀਚ ਕਰਨਾ ਗੁੱਡ ਥਿੰਗ ਆ, ਜਿਹਦੇ ਵਿੱਚ ਸਾਰੀ ਕਮਿਊਨਿਟੀ ਨੇ ਡਿਫਰੈਂਟ ਡਿਫਰੈਂਟ ਕਲਚਰ ਡਿਫਰੈਂਟ ਬੈਕਗਰਾਉਂਡ ਡਿਫਰੈਂਟ ਰਿਲੀਜਨ ਵੱਲੋਂ ਡਿਫਰੈਂਟ ਬੈਕਗਰਾਉਂਡ ਵੱਲੋਂ ਉਹਨਾਂ ਦੀ ਲੈਂਗੁਏਜ ਗੱਲ ਕਰਨੀ, ਉਹਨਾਂ ਦੇ ਕੰਸਰਨਸ ਆਉਣੀ ਆ, ਉਹਨਾਂ ਨੇ ਖੁਦ ਆਪਣੀ ਰਿਪੋਰਟ ਕਰਨੀ ਜਿਹਦੇ ਨਾਲ ਉਹ ਕੰਫਰਟੇਬਲ ਫੀਲ ਕਰੇ ਕਿ ਤੁਹਾਡੇ ਪਾਸੇ ਕੋਈ ਵੀ ਤੁਹਾਨੂੰ ਉਹਨਾਂ ਨੂੰ ਕੋਈ ਵੀ ਹੈਲਪ ਹੋਵੇ ਕੰਫਰਟੇਬਲ ਫੀਲ ਕਰਦੇ ਹੋਵੇ। ਦੂਜੇ ਪਾਸੇ ਹੈ ਕਿ ਇਹਦੇ ਵਿੱਚ ਮੇਨ ਪ੍ਰੋਬਲਮ ਜਿਹੜੀਆਂ ਦੋ ਚੀਜ਼ਾਂ ਆਈਆਂ ਸੀ ਆਊਟਰੀਚ ਵਿੱਚ, ਉਹਦੇ ਵਿੱਚ ਇੱਕ ਤਾਂ ਜਿਹੜਾ ਉਹਨੇ ਕਿਹਾ ਸੀ ਕਿ ਆਪਾਂ ਨੂੰ ਜਿਹੜੀ ਕੁਇਕ ਵਿਨਸ ਕਰਨੀ ਚਾਹੀਦੀ ਉਹ ਚੀਜ਼ ਰੋਂਗ ਆ। ਸੈਕਿੰਡ ਥਿੰਗ ਜਿਹਦੇ ਵਿੱਚ ਕਈ ਸਟਾਫ ਵਾਲਿਆਂ ਨੇ ਜਿਹੜੀ ਲਾਈਨ ਸੀਗੀ ਬਲਰੀ ਕਰ ਦਿੱਤੀ ਗਵਰਨਮੈਂਟ ਦੇ ਵਿੱਚ ਤੇ ਆਪਣੀ ਪੋਲੀਟੀਕਲ ਪਾਰਟੀ ਵਿੱਚ, ਉਹ ਦੋ ਚੀਜ਼ਾਂ ਰੋਂਗ ਸੀ। ਉਹ ਤੋਂ ਬਗੈਰ ਜਿਹੜੇ ਬਾਕੀ ਚੀਜ਼ਾਂ ਸੀ ਉਹ ਸਾਰੀਆਂ ਠੀਕ ਆ ਕਿ ਮੈਂ ਵੀ ਆਊਟਰੀਚ ਕਰਦਾ ਰਿਹਾ ਪਿਛਲੇ 12 ਸਾਲਾਂ ਵਿੱਚ ਜਦ ਦਾ MLA ਬਣਿਆ, ਹੋਰ ਸਾਰੀਆਂ ਗਵਰਨਮੈਂਟ ਸਾਰੀ ਪਾਰਟੀਆਂ ਸਾਰੇ ਲੈਵਲ ਤੇ ਕੈਨੇਡਾ ਵਿੱਚ ਕਰਦੀਆਂ ਹੈਗੀਆਂ। ਡੇਵ, ਕੀ ਇਸ ਸਕੈਂਡਲ ਜਦੋਂ ਮੀਡੀਆ 'ਚ ਆਇਆ ਇਸ ਤੋਂ ਪਹਿਲਾਂ ਤੁਹਾਨੂੰ ਇਹਦਾ ਪਤਾ ਸੀਗਾ ਕਿ ਇਸ ਕਿਸਮ ਦੇ ਜਿਹੜੇ ਕੰਮ ਨੇ ਇਹ ਜਿਹੜੇ ਗਵਰਨਮੈਂਟ ਵਰਕਰ ਨੇ ਟੈਕਸ ਪੇਅਰਸ ਦੀ ਮਨੀ ਦੇ ਉੱਤੇ ਉਹ ਇਹ ਕੰਮ ਕਰ ਰਹੇ ਨੇ, ਕੀ ਤੁਹਾਨੂੰ ਪਤਾ ਸੀ? ਡਿਡ ਯੂ ਨੋ ਅਬਾਊਟ ਦਿਸ? ਤੁਸੀਂ ਭਾਜੀ ਕਰ ਹੋ ਗਿਆ ਸੀ ਮੇਰੇ ਖਿਆਲ 'ਚ, ਤੁਸੀਂ ਇਹ ਕਿਹਾ ਕਿ ਜੇ ਗਵਰਨਮੈਂਟ ਵਰਕਰਸ ਨੇ ਟੈਕਸ ਪੇਅਰਸ ਦੇ ਫੰਡਸ ਯੂਜ਼ ਕੀਤੇ। ਯੈਸ, ਕੀ ਤੁਹਾਨੂੰ ਪਤਾ ਸੀਗਾ? ਡਿਡ ਯੂ ਨੋ ਅਬਾਊਟ ਦੈਟ? ਨੋ ਨੋ, ਮੈਨੂੰ ਇਸ ਆਊਟਰੀਚ ਬਾਰੇ ਕਰਕੇ ਮੈਂ ਜਦੋਂ ਕ੍ਰਿਸਟੀ ਕਲਾਸ ਪ੍ਰੀਮੀਅਰ ਬਣੇ ਸੀ ਉਸ ਤੋਂ ਬਾਅਦ ਪਾਰਲੀਮੈਂਟ 'ਚ ਸੈਕਟਰੀ ਨਹੀਂ ਸੀਗਾ ਅਤੇ ਕੋਈ ਵੀ MLA ਨੂੰ ਇਹਦੇ ਬਾਰੇ ਕੋਈ ਚੀਜ਼ ਦੀ ਨੌਲੇਜ ਹੈਗੀ ਸੀਗੀ ਕਿ ਜੋ ਕੁਛ ਇਹ ਰਿਪੋਰਟ ਹੋਈ ਸੀ ਜਾਂ ਦੂਜੇ, ਪਰ ਇੱਕ ਜੋ ਰਿਹਾ ਕਿ ਸਾਨੂੰ ਪ੍ਰੀਮੀਅਰ ਨੇ ਪਬਲਿਕਲੀ ਅਨਾਊਂਸ ਕਰਤਾ ਕਿ ਜਿਹੜੇ ਸਟਾਫ ਨੇ ਆਪਣਾ ਟਾਈਮ ਸਪੈਂਡ ਕੀਤਾ ਸੀ ਪਾਰਟੀ ਦਾ ਕੰਮ ਕਰਨ ਦੇ ਲਈ ਅਤੇ ਗਵਰਨਮੈਂਟ ਦਾ, ਉਹਨਾਂ ਦੀ ਜਿਹੜੀ ਜਿੰਨੀ ਕੋਸਟ ਹੈਗੀ ਸੀ ਉਹ ਗਵਰਨਮੈਂਟ ਨੂੰ ਰੀਫੰਡ ਕਰ ਦਿੱਤੀ ਅਸੀਂ 70,000 ਅਤੇ ਨਾਲ ਪ੍ਰੀਮੀਅਰ ਨੇ ਇਹ ਵੀ ਕਿਹਾ ਜੇ ਉਹ ਤੋਂ ਜ਼ਿਆਦਾ ਕੋਸਟ ਹੋਊਗੀ ਜਦੋਂ ਰੀਸਰਚ ਕਰ ਰਹੇ ਆ ਅਤੇ ਇਨਵੈਸਟੀਗੇਟ ਕਰ ਰਹੇ ਆ ਉਹ ਵੀ ਰੀਫੰਡ ਕਰੂਗੇ, ਜੇ ਥੋੜ੍ਹੀ ਹੋਊਗੀ ਤਾਂ ਬਾਕੀ ਗਵਰਨਮੈਂਟ ਬੈਕ ਪਾਰਟੀ ਨੂੰ ਦੇ ਦੇਊਗੀ। ਹੋਈ ਹੈ ਪਰ ਮੈਨੂੰ ਕੋਈ ਨੌਲੇਜ ਇਹਦੇ ਬਾਰੇ ਨਹੀਂ ਸੀ, ਨਾ ਹੀ ਕਿਸੇ MLA ਨੂੰ ਹੈਗੀ ਸੀ ਜਿਸ ਹਿਸਾਬ ਨਾਲ ਮੈਨੂੰ ਪਤਾ ਕਿ ਨਾ ਹੀ ਕਿਸੇ ਮਿਨਿਸਟਰ ਨੂੰ ਹੈਗੀ ਸੀ ਜਾਂ ਪ੍ਰੀਮੀਅਰ ਨੂੰ ਹੈਗੀ ਸੀ। ਜੌਨ ਜੈਪ ਨੂੰ ਥੋੜ੍ਹੀ ਬਹੁਤੀ ਰਿਪੋਰਟ ਵਿੱਚ ਹੈਗਾ ਹੈ ਕਿ ਉਹਨੂੰ ਥੋੜ੍ਹਾ ਜਿਹਾ ਪਤਾ ਸੀ, ਉਹ ਤੋਂ ਬਗੈਰ ਹੋਰ ਕਿਸੇ ਨੂੰ ਨਹੀਂ ਪਤਾ ਸੀ। ਡੇਵ, ਕੀ ਜਿਹੜਾ ਟੋਇਫਾ ਦੇ ਉੱਤੇ 11 million ਖਰਚਿਆ ਜਾ ਰਿਹਾ ਔਰ ਲਿਬਰਲ ਪਾਰਟੀ ਇਸ ਵੇਲੇ ਜਿਹੜਾ 16+ million ਡਾਲਰ ਐਡਵਰਟਾਈਜ਼ਮੈਂਟ ਤੇ ਟੈਕਸ ਪੇਅਰਸ ਦਾ ਖਰਚ ਕਰ ਰਹੀ ਆ, ਕੀ ਤੁਸੀਂ ਇਹਦੇ ਨਾਲ ਐਗਰੀ ਹੋ? ਇਜ਼ ਇਟ ਓਕੇ ਫਾਰ ਯੂ? ਓਕੇ, ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ 11 million ਡਾਲਰ ਟੋਇਫਾ ਦੇ ਕੀਤਾ ਆ ਉਹ ਗਵਰਨਮੈਂਟ ਨੇ ਮੋਸਟਲੀ ਕੀਤਾ ਹੈਗਾ ਇੰਡੀਆ ਦੇ ਨਾਲ ਆਪਣਾ ਇਨਵੈਸਟਮੈਂਟ ਤੇ ਬਿਜ਼ਨਸ ਰਿਲੇਸ਼ਨਸ਼ਿਪ, ਕਲਚਰਲ ਰਿਲੇਸ਼ਨਸ਼ਿਪ, ਟ੍ਰੇਡ ਰਿਲੇਸ਼ਨਸ਼ਿਪ, ਐਜੂਕੇਸ਼ਨ ਰਿਲੇਸ਼ਨਸ਼ਿਪ ਇੰਪਰੂਵ ਕਰਨ ਦੇ ਲਈ ਆ। ਪਰ ਇੱਕ ਚੀਜ਼ ਮੈਂ ਜ਼ਰੂਰ ਕਹਿਣਾ ਚਾਹੁੰਦਾ, ਜਿਹੜਾ ਟੋਇਫਾ ਦੇ ਵਿੱਚ ਨਿਊਜ਼ ਪ੍ਰੋਵਿੰਸ ਵਿੱਚ ਆਈ ਸੀ ਕਿ ਉਹਨੇ ਕਿਹਾ ਕਿ ਸਾਨੂੰ ਵਰਕਰਸ ਚਾਹੀਦੇ ਆ ਕਿ ਨੌਨ ਇੰਡੀਅਨ ਹੋਣੇ ਚਾਹੀਦੇ ਆ ਅਤੇ ਜਿਹੜੇ ਸਿਕਿਉਰਿਟੀ ਵੀ ਨੌਨ ਇੰਡੀਅਨ ਹੋ ਸਕਦੇ ਆ, ਉਹਨੂੰ ਮੈਂ 100% ਕੰਡੈਮ ਕਰਦਾ ਹਾਂ ਕਿ
ਜਿਹੜੀ ਇਨਫੋਰਮੇਸ਼ਨ ਮੀਡੀਆ 'ਚ ਪੜ੍ਹੀ ਹੈ ਕਿ ਮੈਂ ਆਪ ਕਿਸੇ ਨਾਲ ਗੱਲ ਨਹੀਂ ਕੀਤੀ ਹੈ ਜੀ, ਉਹਨੇ ਇਹ ਕਿਹਾ ਕਿਉਂਕਿ ਜਦੋਂ ਇੰਡੀਆ ਵਿੱਚ ਵੀ ਸਾਰੇ ਐਕਟਰਸ ਐਕਟਰਸ ਜਾਂ ਹੋਰ ਜਿਹੜੇ ਆ ਰਹੇ ਆ ਬਿਲਕੁਲ ਕੋਈ ਸਾਰੀ ਸਿਕਿਉਰਿਟੀ ਏਰੀਆ ਕਿ ਨਾ ਕਿ ਬਾਹਰਲੇ ਹੋਰ ਕੰਟਰੀਆਂ ਤੋਂ ਆਉਂਦੀ ਹੈ, ਇਸ ਕਰਕੇ ਆਪਾਂ ਨੂੰ ਉਹਨਾਂ ਸਾਰਿਆਂ ਨੂੰ ਠੀਕ ਠੀਕ ਕਰਨਾ ਚਾਹੀਦਾ। ਬਾਕੀ ਐਡਵਰਟਾਈਜ਼ਿੰਗ ਜਦੋਂ ਐਨ ਡੀ ਬੀ ਹੈਗੀ ਸੀ ਉਹ ਆਲਮੋਸਟ ਇਸ ਨਾਲ ਦੁੱਗਣੀ ਸਪੈਂਡ ਕਰਦੀ ਸੀ, ਤੇ ਗਵਰਨਮੈਂਟ ਇਸ ਵੇਲੇ ਮੋਸਟਲੀ ਜੇ ਆਪਣੇ ਬਜਟ ਦੀ ਇਨਫੋਰਮੇਸ਼ਨ ਕਰ ਰਹੀ ਹੈ ਕਿ ਇਹ ਪ੍ਰੀਮੀਅਰ ਤੇ ਕੈਬਨਿਟ ਨੇ ਇਹ ਡਿਸਾਈਡ ਕੀਤਾ ਕਿ ਨਾ ਕਿ ਸਾਰੇ ਐਮ ਐਲ ਏ ਨੇ ਕਰਦੇ ਆ, ਤੇ ਦੂਜੇ ਪਾਸੇ ਸਾਨੂੰ ਪਤਾ ਕਿ ਮੈਂ ਕਹਾਂ ਐਮ ਐਲ ਏ ਨੇ ਨਹੀਂ ਖੜਾ ਹੋ ਰਿਹਾ, ਮੈਂ ਜੁਲਾਈ ਵਿੱਚ ਅਨਾਊਂਸ ਕਰ ਦਿੱਤਾ ਸੀ ਕਿ ਮੈਂ ਇਸ ਇਲੈਕਸ਼ਨ ਦੇ ਵਿੱਚ ਐਮ ਐਲ ਏ ਨਹੀਂ ਖੜਾ ਹੋ ਰਿਹਾ, ਕਿ ਮੇਰੀਆਂ ਹੋਰ ਥੋੜ੍ਹੀ ਉਹਦੇ ਪਲਾਨਸ ਹੈਗੀਆਂ ਇਲੈਕਸ਼ਨ ਤੋਂ ਬਾਅਦ ਉਹ ਮੈਂ ਅਨਾਊਂਸ ਕਰੂੰਗਾ। ਪਰ ਇਸ ਕਰਕੇ ਗਵਰਨਮੈਂਟ ਨੇ ਜਿੱਦਾਂ ਬਾਕੀ ਗਵਰਨਮੈਂਟ ਨੇ ਕਰਦੇ ਰਹੇ ਜਾਂ ਸਾਰੀਆਂ ਪਾਸ ਦੇ ਵਿੱਚ ਇਸ ਤਰੀਕੇ ਨਾਲ ਕਰ ਰਹੀ ਆ, ਮੋਸਟਲੀ ਉਹ ਇਨਫੋਰਮੇਸ਼ਨ ਦੇ ਰਹੀ ਆ ਕਿ ਨਾਨ ਪਾਰਟੀ ਗਵਰਨਮੈਂਟ ਚਾਹੀਦੀ ਆ ਕਿ ਜਿਹੜੀ ਜਿੱਦਾਂ ਬਜਟ ਦੇ ਬਾਰੇ ਜਾਂ ਹੋਰ ਜਿਹੜੇ ਪ੍ਰੋਗਰਾਮ ਆ ਐਜੂਕੇਸ਼ਨ ਫਰੀ ਪ੍ਰੋਗਰਾਮ ਆ ਗਿਆ, ਜੇ ਤੁਹਾਡਾ ਨਿਆਣਾ ਛੋਟਾ ਆ ਉਹਨੂੰ $1200 ਮਿਲਣਾ ਆ, ਉਹਨੂੰ ਐਜੂਕੇਸ਼ਨ ਫੰਡ ਵਿੱਚ ਪਾ ਸਕਦੇ ਆ, ਉਹਦੇ ਨਾਲ ਫੈਡਰਲ ਗਵਰਨਮੈਂਟ ਤੋਂ ਮਨੀ ਮਿਲਦੇ ਆ, ਉਹ ਇਨਫੋਰਮੇਸ਼ਨ ਹੈਗੀ ਆ। ਓਕੇ ਡੇਵ, ਲਾਸਟ ਬਟ ਨਾਟ ਦਾ ਲੀਸਟ, ਬਿਕੋਜ਼ ਤੁਸੀਂ ਮੀਟਿੰਗ ਦੇ ਵਿੱਚੋਂ ਬਾਹਰ ਨਿਕਲ ਕੇ ਆਏ ਹੋ, ਯੂ ਆਰ ਦੀ ਵਨ ਆਫ ਦੀ ਮੋਸਟ ਸੀਨੀਅਰ ਐਮ ਐਲ ਏ, ਤੁਸੀਂ 3 ਵਾਰੀ ਜਿੱਤੇ ਹੋ, ਤੁਹਾਨੂੰ ਮਿਨਿਸਟਰ ਨਹੀਂ ਬਣਾਇਆ ਗਿਆ ਕਿਸੇ ਐਥਨਿਕ ਹੋਰ ਪੋਸਟ ਦੇ ਉੱਤੇ, ਕਿਸੇ ਐਥਨਿਕ ਬੰਦੇ ਨੂੰ ਨਹੀਂ ਰੱਖਿਆ ਗਿਆ, ਡੂ ਯੂ ਹੈਵ ਅ ਰਿਗਰੈਟ? ਤੁਸੀਂ ਬਹੁਤ ਸੀਨੀਅਰ ਐਮ ਐਲ ਏ ਹੋ, ਤੁਸੀਂ 3 ਵਾਰੀ ਜਿੱਤੇ ਹੋ, ਤੁਹਾਨੂੰ ਮਿਨਿਸਟਰ ਨਹੀਂ ਬਣਾਇਆ ਗਿਆ, ਐਨ ਡੀ ਪੀ ਦੀ ਗਵਰਨਮੈਂਟ 'ਚ 3 ਮਿਨਿਸਟਰ ਹੁੰਦੇ ਸੀਗੇ ਪੰਜਾਬੀ, ਤੁਹਾਨੂੰ ਕੋਈ ਰਿਗਰੈਟ ਹੈ ਇਹਦੇ ਉੱਤੇ ਜਾਂ ਕਿ ਯੂ ਫੀਲ ਕੰਫਰਟੇਬਲ? ਮੈਂ ਡਿਸਾਈਡ ਕਰਦਾ ਕਿ ਕਿਹਨੂੰ ਕੈਬਨਿਟ 'ਚ ਰੱਖਣਾ ਜਾਂ ਨਹੀਂ ਰੱਖਣਾ। ਓਕੇ, ਜਦੋਂ ਮੈਂ ਐਮ ਐਲ ਏ ਲਈ ਰਨ ਕੀਤਾ ਸੀ, ਮੈਂ ਇਸ ਗੱਲ ਕੀਤਾ ਕਿ ਮੈਂ ਆਪਣੇ ਕਮਿਊਨਿਟੀ ਦਾ ਕੰਮ ਕਰ ਸਕਾਂ, ਆਪਣੇ ਸਿਟੀ ਦਾ ਕੰਮ ਕਰ ਸਕਦਾ, ਮੈਂ ਪ੍ਰੋਬਲਮ ਸੀ ਉਹ ਮੈਂ 100% ਕੀਤੇ, ਆਪਣੇ ਸਿਟੀ ਆਫ ਸਰੀ ਵਿੱਚ ਬਿਲੀਅਨਸ ਡਾਲਰ ਦੀ ਇਨਵੈਸਟਮੈਂਟ ਲਿਆਂਦੀ ਆ, ਗੋਲਡਨ ਕੈਂਬਲ ਪ੍ਰੀਮੀਅਰ ਦੀ ਹੈਲਪ ਦੇ ਨਾਲ ਕੀਤੀ ਆ, ਤੇ ਕ੍ਰਿਸਟੀ ਕਲਾਰਕ ਵੀ ਇਸੇ ਤਰ੍ਹਾਂ ਆਪਣਾ ਸਕੂਲ ਵਿੱਚ ਵੀ ਫੰਡਿੰਗ ਕੀਤੀ ਆ, ਤੇ ਇਹ ਪ੍ਰੀਮੀਅਰ ਡਿਸਾਈਡ ਕਰਦਾ ਆ ਕਿ ਕਿਸ ਤਰੀਕੇ ਨਾਲ ਕਿਹਨੂੰ ਕੈਬਨਿਟ 'ਚ ਰੱਖਣਾ, ਜਿਹਨੂੰ ਪਾਰਲੀਮੈਂਟ 'ਚ ਰੱਖਣਾ ਜਾਂ ਮਿਨਿਸਟਰ ਸੀਟ ਰੱਖਣਾ। ਮੇਰਾ ਕਿਸੇ ਪਾਸੇ ਕੋਈ ਗੁੱਸਾ ਨਹੀਂ ਹੈਗਾ, ਮੈਂ ਤਾਂ ਇਹੀ ਕਹਿੰਦਾ ਕਿ ਮੈਨੂੰ ਕਮਿਊਨਿਟੀ ਦੀ ਹੈਲਪ ਦੇ ਨਾਲ, ਆਪਣੇ ਸਾਰੇ ਬੋਰਡਰ ਦੀ ਹੈਲਪ ਨਾਲ, ਸੋਰੀ ਟਾਈਨ ਹੈਡ ਦੇ ਵਿੱਚ ਉਹਨੇ 3 ਵਾਰ ਇਲੈਕਟ ਕੀਤਾ, ਤੇ ਜਿਹੜਾ ਚੌਥੀ ਵਾਰ ਸੀ 1992 ਵਿੱਚ ਮੇਅਰ ਡੱਗ ਮੁਖਿਆਲਾਂ ਦੇ ਅਗੇਂਸਟ ਨੋਮੀਨੇਸ਼ਨ ਜਿਤਾਈ ਸੀ, ਉਹਦਾ ਵੀ ਮੈਂ ਆਪਣੇ ਸਾਰੇ ਕਮਿਊਨਿਟੀ ਦਾ ਬਹੁਤ ਸਾਰੀ ਰੈਜੀਡੈਂਸ ਦਾ ਧੰਨਵਾਦ ਕਰਦਾ ਹਾਂ, ਤੇ ਨਾਲ ਦੇ ਨਾਲ ਜਿਹੜੇ 3 ਵਾਰ ਮੈਨੂੰ ਐਜ਼ ਐਮ ਐਲ ਏ ਇਲੈਕਟ ਕੀਤਾ ਵੀ ਉਹਨਾਂ ਦੇ ਵਿੱਚ ਮੈਂ ਸਾਰੇ ਕੰਸਟੀਚੁਐਂਸ ਸਾਰੇ ਵਾਲੰਟੀਅਰਸ ਤੇ ਸਾਰੀ ਕਮਿਊਨਿਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੋ ਕੁਝ ਮੈਂ ਕਰਨਾ ਚਾਹੁੰਦਾ ਸੀ ਵਿੱਚੋਂ ਮੈਂ ਉਹ ਸਾਰਾ ਸਰੀਲੇ ਕਰ ਲਿਆ, ਜਿਹੜੀ ਮੇਰੀ ਪਲਾਨਸ ਹੈਗੀਆਂ ਸੀ, ਇਸ ਕਰਕੇ ਮੈਂ ਆਪਣੇ ਗਵਰਨਮੈਂਟ ਦਾ ਵੀ ਤੇ ਪ੍ਰੀਮੀਅਰ ਦਾ ਤੇ ਸਾਰੇ ਐਮ ਐਲ ਏ ਦੇ ਮਿਨਿਸਟਰਾਂ ਦੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਡੇਵ, ਸੋ ਨਾਈਸ ਆਫ ਯੂ, ਆਈ ਨੋ ਅੱਜ ਬਹੁਤ ਤੁਹਾਡੇ ਕੋਲ ਸਮਾਂ ਘੱਟ ਆ, ਚੈਨਲ ਪੰਜਾਬੀ ਫਿਰ ਵੀ ਤੁਹਾਨੂੰ ਕੰਟੈਕਟ ਕਰੂਗਾ, ਤੁਹਾਡੇ ਐਕਸਪੀਰੀਅੰਸ ਦੇ ਬਾਰੇ ਗੱਲ ਕਰੂਗਾ, ਬਹੁਤ ਧੰਨਵਾਦ ਤੁਹਾਡਾ। ਸੋ ਇਹ ਸਨ ਡੇਵ ਹੇਅਰ, ਜਿਹੜੇ ਸਨੀ ਟਾਈਨਹੈਡ ਤੋਂ 3 ਵਾਰੀ ਐਮ ਐਲ ਏ ਜਿੱਤੇ ਨੇ, ਅਗਾਂਹ ਨਹੀਂ ਖੜ ਰਹੇ, ਔਰ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਐਥਨੀਕੇਟ ਸਕੈਂਡਲ 'ਤੇ। ਹੁਣ ਅਸੀਂ ਐਨ ਡੀ ਪੀ ਦੇ ਹੈਰੀ ਬੈਂਸ ਨੂੰ ਲੈ ਕੇ ਆਵਾਂਗੇ, ਚੰਦ ਵਪਾਰਕ ਸੰਦੇਸ਼ 'ਤੇ ਵਾਪਸ ਆਉਂਦੇ ਹਾਂ।